ਹੈਲੋ ਬੇਟਾ, ਕਿਵੇਂ ਹੋ ਸਾਰੇ। ਅੱਜ ਦਾ ਬੁੱਕ ਵਿਸ਼ਾ ਹੈਗਾ ਆਪਣਾ ਮਾਊਸ। ਮਾਊਸ ਕੀ ਹੈ ਬੇਟਾ? ਇੱਕ ਇਨਪੁਟ ਜੰਤਰ। ਮਾਊਸ ਇੱਕ ਇਨਪੁਟ ਜੰਤਰ। ਇਨਪੁਟ ਜੰਤਰ ਬੇਟਾ ਕਿਹੜੇ ਹੁੰਦੇ ਨੇ? ਜੋ ਜੰਤਰ ਕੰਪਿਊਟਰ ਨੂੰ ਸੂਚਨਾ ਇਨਪੁਟ ਕਰਾਉਣ ਵਿੱਚ ਮਦਦ ਕਰਦੇ ਨੇ, ਉਹਨੂੰ ਅਸੀਂ ਇਨਪੁਟ ਜੰਤਰ ਕਹਿੰਦੇ ਹਾਂ। ਇਨਪੁਟ ਜੰਤਰ ਹੈ, ਇਸ ਨੂੰ ਅਸੀਂ ਪੁਆਇੰਟਿੰਗ ਯੰਤਰ ਵੀ ਕਹਿ ਸਕਦੇ ਹਾਂ। ਪੁਆਇੰਟ ਦਾ ਮਤਲਬ ਹੁੰਦਾ ਬੇਟਾ ਇਸ਼ਾਰਾ ਕਰਨ ਵਾਲਾ। ਤੂੰ ਦੇਖਿਆ ਹੋਊਗਾ ਨਾ ਸਕਰੀਨ ਦੇ ਉੱਪਰ ਇਸ ਤਰ੍ਹਾਂ ਦਾ ਬੇਟਾ ਇੱਕ ਕਰਸਰ ਬਣਿਆ ਹੁੰਦਾ, ਦੇਖਿਆ ਨਾ ਸਭ ਨੇ ਬੇਟਾ ਤੇ ਇਹ ਕਰਸਰ, ਇਹਨੂੰ ਇਹ ਪੁਆਇੰਟਿੰਗ ਯੰਤਰ ਨੂੰ ਕਰਸਰ ਕਹਿੰਦੇ ਆ। ਇਹਨੂੰ ਕੀ ਕਹਿੰਦੇ ਬੇਟਾ? ਆਪਾਂ ਕਰਸਰ ਕਹਿੰਦੇ ਆ। ਠੀਕ ਹੈ, ਇਹ ਜਿਹੜਾ ਮਾਊਸ ਹੈ ਬੇਟਾ, ਇਸ ਨੂੰ ਅਸੀਂ ਇਸ ਦੀ ਵਰਤੋਂ ਕਿਸੇ ਆਈਟਮ ਹੋ ਸਕਦੀ ਹੈ ਬੇਟਾ, ਕੋਈ ਫਾਈਲ, ਕੋਈ ਫੋਲਡਰ, ਕੁਝ ਵੀ ਹੋ ਸਕਦਾ। ਠੀਕ ਹੈ, ਆਈਟਮ ਨੂੰ ਸਿਲੈਕਟ ਕਰਨ ਅਤੇ ਖੋਲ੍ਹਣ ਲਈ ਅਸੀਂ ਕਿਸੇ ਵੀ ਆਈਟਮ ਨੂੰ ਸਿਲੈਕਟ ਕਰ ਸਕਦੇ ਹਾਂ ਅਤੇ ਉਹਨੂੰ ਖੋਲ੍ਹ ਸਕਦੇ ਹਾਂ। ਖੋਲ੍ਹਣ ਲਈ ਕੀਤੀ ਜਾਂਦੀ ਹੈ। ਠੀਕ ਹੈ ਬੇਟਾ, ਇਸ ਦੀ ਵਰਤੋਂ ਅਸੀਂ ਕਿਸੇ ਵੀ ਆਈਟਮ ਨੂੰ ਸਿਲੈਕਟ ਕਰਨ ਅਤੇ ਉਸ ਨੂੰ ਖੋਲ੍ਹਣ ਲਈ ਕੀਤੀ ਜਾਂਦੀ ਹੈ। ਦੇਖੋ ਬੇਟਾ, ਇਹ ਮਾਊਸ ਹੈ। ਠੀਕ ਹੈ, ਇਹ ਕੀ ਹੈ ਬੇਟਾ? ਮਾਊਸ। ਇਸ ਦੇ 3 ਬਟਨ ਹੁੰਦੇ ਨੇ ਬੇਟਾ। ਠੀਕ ਹੈ, ਖੱਬਾ, ਠੀਕ ਹੈ, ਆ ਸੱਜਾ। ਜੋ ਵਿਚਕਾਰ ਹੁੰਦਾ, ਪਹੀਏ ਵਰਗਾ ਹੁੰਦਾ ਬੇਟਾ, ਉਹਨੂੰ ਅਸੀਂ ਕਹਿੰਦੇ ਹਾਂ ਸਕਰੋਲ ਬਟਨ। ਕਹਿੰਦੇ ਬੇਟਾ ਸਕਰੋਲ ਬਟਨ। ਇਹਦੀ ਵਰਤੋਂ ਅਸੀਂ ਕਿਸੇ ਵੀ ਸਕਰੀਨ ਆਪਾਂ ਦੇਖਦੇ ਹਾਂ ਵਿੰਡੋ ਦੀ, ਠੀਕ ਹੈ, ਉਹਨੂੰ ਸਕਰੀਨ ਨੂੰ ਸਰਕਾਉਣ ਲਈ ਕੀਤੀ ਜਾਂਦੀ ਹੈ, ਉਪਰੇਟਾ ਕਰਨ ਲਈ ਇਹਦੀ ਵਰਤੋਂ ਅਸੀਂ ਕਰਦੇ ਹਾਂ। ਠੀਕ ਹੈ, ਖੱਬਾ ਬਟਨ ਬੇਟਾ, ਸੱਜਾ ਬਟਨ ਅਤੇ ਸਕਰੋਲ ਬਟਨ। ਇਸ ਦੇ 3 ਬਟਨ ਹੁੰਦੇ ਹਨ। ਇਸ ਦੇ 3 ਬਟਨ ਹੁੰਦੇ ਹਨ। ਖੱਬੇ ਨੂੰ ਅਸੀਂ ਇੱਕ ਵਾਰ ਕਲਿੱਕ ਕਰਦੇ ਹਾਂ, ਆਈਟਮ ਸਿਲੈਕਟ ਹੋ ਜਾਂਦੀ ਹੈ। 2 ਵਾਰ ਕਲਿੱਕ ਕਰਦੇ ਹਾਂ ਅਸੀਂ ਤਾਂ ਆਈਟਮ ਖੁੱਲ੍ਹ ਜਾਂਦੀ ਹੈ। ਠੀਕ ਹੈ, ਇਸੇ ਤਰ੍ਹਾਂ ਸੱਜਾ ਜਿਹੜਾ ਬਟਨ ਆ ਉਹ ਕਿਸੇ ਫਾਈਲ ਦੀਆਂ ਪ੍ਰੋਪਰਟੀਜ਼ ਦੇਖਣ ਲਈ ਅਸੀਂ ਯੂਜ਼ ਕਰ ਸਕਦੇ ਹਾਂ। ਅਤੇ ਸਕਰੋਲ ਬਟਨ ਦੀ ਵਰਤੋਂ ਅਸੀਂ ਬੇਟਾ ਇਹਦੇ ਨਾਲ ਅਸੀਂ ਕਿਸੇ ਵੀ ਸਕਰੀਨ ਨੂੰ, ਜੋ ਵਿੰਡੋ ਹੈ, ਸਕਰੀਨ ਹੈ ਉਹਨੂੰ ਅਸੀਂ ਉੱਪਰ ਹੇਠਾਂ ਕਰ ਸਕਦੇ ਹਾਂ। ਠੀਕ ਹੈ, ਉਹਨੂੰ ਸਕਰੋਲ ਬਟਨ ਕਹਿੰਦੇ ਹਾਂ। ਇਹ ਪਹੀਏ ਵਰਗਾ ਹੁੰਦਾ ਸਕਰੋਲ ਬਟਨ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਬੇਟਾ ਸਬਸਕ੍ਰਾਈਬ ਕਰਿਓ, ਅਤੇ ਜਾਂ ਜੋ ਅੱਗੇ ਹੋਰ ਵੀਡੀਓ ਲੈ ਕੇ ਤੁਹਾਡੇ ਲਈ ਆਈਏ। ਥੈਂਕ ਯੂ।